डब्बे पिछे लड़ पे साडा दूआ स्टाफ चाचा ये गल गलत साडा स्टाफ रह जूगा भाई यार दूई मशीन वाला स्टाफ तो नहीं आता फिर हूं असं आऊंगे कोई ना केड़ा लाता तिया लो बस छड़ के लाने एसी देके फिर करता पार दू डबल जैक है जी आ चैनरी 10 इंची है भाई हाँ 10 इंची चैनरी जाके ठीक है जी जिन्ना भी मटीरियल है ट्राली च सारा टोटली टाटा सेल का लोहा लग्या वै 2K पेंट होया ट्राली नू है ना जी हुण वीर बहुत कहणगे भी 2K पेंट यार भी इन्ना कौन खर्चा करता है आ हथ मलूम दिंदा जो हथ फिरदा ना मैं तो सामने होया पता किसे नू है टायर पोलो दे नवें लवाते ये पै गए जी एक घट 80 दे पै गए मेरे ख्याल नाल टाइम हो चलिया 4:15 का 8, 9, 10, 11, 12 किलो तक 12 तक पहुंच गए अज अभी ला देना 16-17 तक हाथ अच्छी हाँ जी सारे वीरां नूं जी प्यार भरी सत श्री अकाल ते लो जी बाई सवेर दे 10 बज चुके ने ते कम शुरू करिया अपनी ओ चल रही है जी कंबाइन मैं ते डिंपा जाचा असीं पहुंच चुके हां जी पिंड भैणी अज वड्डणी अमनी उहनां दे भर लई ने अज 4 ट्रालियां वड्डियां इक ट्राली अपने वाली ते इक ट्राली अमनी वाली आ गई 16 फुट ते दो पहले इहनां दीआं कढ़दे टीसीआं अज मान लो 4 ट्रालियां भरनियां 3 किलियां का माल एक च पै जांदा तां 4 3 12 12 किलियां का गेट वड्डिया जाणा अज ते बाकी झोने तकरीबन पूरे पक चुके हैं बई कोई गुंजाइश नहीं किसी पासे नूं भी हाँ हुण तां मोचर वाला कोई सीन आवे हुण तां मंडी च भी वैसे इन्नी है नहीं हरासमेंट कल लैके गए सी असीं भी एक ट्राली 5 बजे दे लगभग असीं ने लाईआं सी दोए मशीनां तां 6:30 दे विच मतलब ट्राली फुल करती दी असीं ने थोड़ा डिग्गे वा तां झोना ਉਹਦਾ ਵੀ ਮੋਇਸਚਰ ਜੇ ਆਪਾਂ ਦੇਖੀ ਤਾਂ ਸਾਡਾ 16 ਇੰਨਾ ਕੁ ਮੋਇਸਚਰ ਆਇਆ ਨਾਲ ਦੀ ਨਾਲ ਆਪਣਾ ਪੱਖਾ ਲੱਗਣਾ ਸ਼ੁਰੂ ਹੋ ਗਿਆ ਰਾਤ ਗਿਰ ਕਹਿ ਗੋਗੀ ਹੁਣ ਮੁੜਨੇ ਵਾਲਾ ਵਾਪਸ ਅਤੇ ਬਾਕੀ ਵਧੀਆ ਬਈ ਕੰਮ ਚੱਲੀ ਜਾਂਦਾ ਤਾਰ ਵੀ ਬਹੁਤ ਹੈ ਆੜਤੀਆਂ ਨੇ ਆਲੇ ਦੁਆਲੇ ਹੁਣ ਪਿੰਡਾਂ ਦੇ ਵਿੱਚ ਫੜ ਲੈ ਲਏ ਥੋੜ੍ਹੇ ਜਿਹੇ ਉਹਦੇ ਕਰਕੇ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਮੰਡੀਆਂ ਦੇ ਵਿੱਚ ਆ ਰਹੀ ਹੈ ਪਰ ਜਿਵੇਂ ਬਾਹਰ ਲਈ ਜਾਂਦੇ ਫੜ ਹੁਣ ਉਹਦੇ ਕਰਕੇ ਥੋੜ੍ਹਾ ਖੁੱਲਮ ਡੁੱਲਾ ਜਿਹਾ ਉੱਧਰ ਨੂੰ ਠੀਕ ਹੈ ਤਾਂ ਹਲੇ ਕਣਕਾਂ ਦੀ ਬਿਜਾਈਆਂ ਦਾ ਕੋਈ ਥਾਂ ਪਤਾ ਨਹੀਂ ਹੈ ਹਲੇ ਤਾਂ ਤਕਰੀਬਨ ਦੇਖ ਲਓ ਕਦ ਝੋਨਾ ਆਪਣਾ ਵਿਕਣਾ ਕਦ ਰੋਣੀ ਹੋਣਗੇ ਖੇਤ ਵੱਤ ਆਉਣਗੇ ਫਿਰ ਉਸ ਤੋਂ ਬਾਅਦ ਆਪਣੀ ਕਣਕ ਹੈ ਜਿਹੜੀ ਉਹ ਆਪਾਂ ਬੀਜਣ ਦੇ ਹੈ ਨਾ ਸਾਈਡ 'ਚ ਹੋਵਾਂਗੇ ਅਤੇ ਬਾਕੀ ਅੱਜ ਸਾਰਾ ਦਿਨ ਇੱਥੇ ਹੈ ਜੀ ਤਕਰੀਬਨ ਸਾਡੀ ਟਰਾਲੀ ਦੀ ਨਾ ਅੱਜ ਵੀਡੀਓ ਬਣਾਉਣੀ ਆਪਾਂ ਪ੍ਰੋਪਰ ਅੱਜ ਰਿਵਿਊ ਕਰਦੇ ਹਾਂ ਟਰਾਲੀ ਦਾ ਸ਼ੁਰੂ ਕਰਦੇ ਹਾਂ ਆਪਾਂ ਇੱਕ ਵਾਰ ਹੁਣ ਇੱਕ ਟੈਂਕ ਕਢਾ ਲਈਏ ਟਰਾਲੀ ਦੇ ਵਿੱਚ ਮੈਂ ਹੱਸਦਾ ਤਾਂ ਚਾਚੇ ਨੂੰ ਮੈਂ ਚਾਚਾ ਅਸੀਂ 2 ਗੇੜੇ ਲਾਏ ਹਾਂ ਆਖਾਂ ਟਰੈਕਟਰ ਨਾ ਗੜ ਜਾਂਦਾ ਬਈ ਰੱਬ ਜਾਣੇ ਚੱਕਰ ਕੀ ਹੈ ਵੀ ਪਤਾ ਨਹੀਂ ਖੇਤ ਨਰਮ ਹੈ ਪਤਾ ਨਹੀਂ ਬਈ ਆਪਦੇ ਨੂੰ ਜ਼ੋਰ ਘੱਟ ਮਾਰਦਾ ਮੈਂ ਵੀ ਰੁਕ ਜਾਂਦਾ ਯਾਰ ਚਾਚਾ ਟਰੈਕਟਰ ਅੱਜ ਦੇਖਣਾ ਵੀ ਅੱਜ ਰੁਕੇ ਨਾ ਅੱਜ ਤਾਂ ਖੇਤ ਵੱਤ ਹੈ ਮਾਂ ਗੜਨਾ ਨਹੀਂ ਚਾਹੀਦਾ ਅੱਜ ਅਸੀਂ 2 ਗੇੜੇ ਲਾਏ ਆ ਚਾਚਾ ਓ ਖੜ ਜਾ ਮਾਂ ਅਸੀਂ 2 ਗੇੜੇ ਲਾਏ ਆ ਦੋ ਹੀ ਵਾਰ ਗੜ ਗਈ ਹੈ ਟਰਾਲੀ ਇਹ ਮੈਂ ਤਾਂ ਹੀ ਪੁੱਛਿਆ ਅਮਨੀ ਨੂੰ ਮਾਂ ਟੋਚਨ ਲਿਆਂਦਾ ਵਾ ਟਰਾਲੀ ਦਾ ਰੰਗ ਰੋਗਨ ਦਿਖਾਉਂਦੇ ਆ ਚੱਲਦੇ ਆ ਟਰਾਲੀ ਦੇ ਕੋਲ ਨੂੰ ਅੱਜ ਪ੍ਰੋਪਰ ਰਿਵਿਊ ਟਰਾਲੀ ਦੇ ਹੀ ਕਰਦੇ ਆ ਪਹਿਲਾਂ ਆਪਾਂ ਠੀਕ ਹੈ ਜੀ ਤਾਂ ਪੌੜੀ ਦਾ ਡਿਜ਼ਾਈਨ ਹੈ ਜਿਹੜਾ ਕਈ ਵੀਰ ਕਹਿਣਗੇ ਵੀ ਆ ਜਿਹੜਾ ਢਿੱਲੋਂ ਲੁੱਕ ਗਿਆ ਪੌੜੀ ਦਾ ਡਿਜ਼ਾਈਨ ਗੋਗੀ ਨੇ ਬਾਅਦ 'ਚ ਕਰਵਾਇਆ ਜਾਨੂੰ ਢਿੱਲੋਂ ਲੱਗ ਗਿਆ ਤਾਂ ਲਓ ਜੀ ਮਿੱਤਰੋ ਪਹਿਲਾਂ ਤਾਂ ਚਾਚੇ ਨਾਲ ਰੂਬਰੂ ਕਰਾਉਂਦੇ ਆ ਤੁਹਾਨੂੰ ਪਹਿਲਾਂ ਤਾਂ ਟਰਾਲੀ ਦੇ ਸਟੈਪ ਬਾਏ ਸਟੈਪ ਚੜ ਕੇ ਦਿਖਾਓ ਪਹਿਲਾਂ ਵੀ ਕੰਫਰਟੇਬਲ ਆ ਕੰਮ ਓਕੇ ਕੰਮ ਵਿੱਚ ਖੜਨ ਨੂੰ ਨਹੀਂ ਸਮੱਸਿਆ ਉਹ ਜਿਹੜੀ ਦੂਜੀ ਡਿਜ਼ਾਈਨ ਤਾਂ ਆਪਣੇ ਲਈ ਤਾਂ ਉਹਦੇ ਨਾਲ ਤਿਆਰ ਡਿਜ਼ਾਈਨ ਤਾਂ ਹੀ ਕਰਵਾਇਆ ਅੱਛਾ ਵਿੱਚ ਟਰਾਲੀ ਦੇ ਕਿਤੇ ਨਾਮ ਦਾ ਲੱਗਿਆ ਵਾ ਦਿਖ ਰਿਹਾ ਕਿਤੇ ਹੈ ਦੇਖ ਲਾ ਸਿਰਫ ਇਹੀ ਚੀਜ਼ ਦੀ ਕੁਆਲਿਟੀ ਹੈ ਜਾਲੀ ਵੀ ਆਪਾਂ ਨੇ ਜਿਹੜੀ ਹੁਣ ਚਲ ਮੈਂ ਵੀ 1 ਮਿੰਟ ਆਉਣਾ ਇੱਥੇ ਨੂੰ ਆਉਣਾ ਤੁਹਾਨੂੰ ਮੈਂ ਦਿਖਾ ਹੀ ਦਵਾਂ ਇਹਦੇ ਸਿਸਟਮ ਹੋਇਓ ਪਰਾਂ ਨੂੰ ਮੜ ਜਾ
एक तो जी अपने सारी जिनी भी बाड़ कवर करवाई है आ पत्ती दी पत्ती दी करवाई है आ जाली नाल ते आहो जी आ जाली नाल तो ते नंबर दो जी अपने जाली भी लवाई है ना आली यह अपने फ्रेम अलग तो बनवा के लाइए देखो आ जो पाइप है ना आह पाइप यह पाइप के बीच कोई स्क्रू नहीं घसया वा यह मंजे वाह खुल जनी है हाँ उत्थे तक जॉइंट आ गया वह पिछे वाला अलग हो गया जालियां अलग खुलन गए बिड अलग खुलजू भार नहीं होगा हाँ बिलकुल बाकी पै गए जी तीन टैंक निकल गए ट्राली च एदा थोड़ा हल्का जहा बिड बढ़ा दू ट्राली ना उन्ना कदनी ले हो जांदी 98-95 तो इन्ने इन्ने क्विंटल तो ले जांदी है फोटो नहीं हैगी इहदे हैं इहदे पिछे फोटो नहीं लवाई लो जी हुण बाकी आपां ट्राली दी साइड तो आपां अज रिव्यू दिंदे आ तुहानूं ये ट्राली है जी 16x7 अपना प्रोपर साइज ट्राली का इतों भी 16x7 है इतों भी 16x7 है ठीक है जी बिड अंदर अंदर 7 है जी 12 वध हो जाती है तो 4 इंची हुक आप फ्रंट तो शुरू करते हैं जो गट है 52-53 इंच कराए जी अपने न्यू होलैंड ट्रैक्टर लई है ना तो आ जैक वाली अपने घोड़ी आह लवाई है मतलब चूड़ी वाली डबल जैक है गी आ चैनरी 10 इंची है बई हाँ 10 इंची चैनरी जाके ठीक है जी जिन्ना भी मटीरियल है ट्राली सारा टोटली टाटा सेल का लोहा लग्या वै 2K पेंट होया ट्राली नू है ना जी हुण वीर बहुत कहणगे भी 2K पेंट यार भी इन्ना कौन खर्चा करता है आ हथ मलूम दिंदा है जदों हथ फिरदा ना मैं तो सामने होया पता किसे नू है टायर पोलो दे नवें लवाते ये पै गए जी 1.80 दे पै गए मेरे ख्याल नाल बकरांत सस्ता वाले बकरांत चले जांदा 66,000 दा 66,000-67,000 दा ए टायर ना बिकरांत दे कोल खड़ा टायर उच्चा रहिंदा है 1/2 इंच उच्चा रहिंदा टायर भी हाँ बिजनी वह भी ट्रकों च बहुत चलता है तो बिड की आप गल करिए जॉइंट आ गया जी इतों ठीक है जी आ पौड़ी है जी गोगी ने बाद च डिजाइन करवाई थी क्योंकि ढिलों पहला लग गया तो फिर बाद असं क्या भी कल हूँ अखर पट्टने ना बिड रगड़ रुगड़ होने से फिर पौड़ी बाद च बनवा ली है ठीक है जी ये खुल दी है अभी पिछे न हट जाती है फिर इतने पैर रखना थोड़ा जहा सौखा लगना हालांकि मैं लगता है 2-3 गेड़े लाते कोई चढ़िया नहीं होना ये पर आ जा रंग रोगन किमें लगता जी इन्हों के बिच नूं इन्नी गंजैश भी नहीं है भी तेल भी पैजूगा इन्नी जेन्यून फिटिंग करी इन्हों की डल हाँ जी डल दुए लोट आ गया डल अपने दफाट टैप कराया ये जगह घट कर हूँ समझ लो जो सिंगल साइड है उन्हें भी आही बुश लगने हैं डबल पल्ला डबल पल्ले भी अपने डबल बुश हो गए उधर भी सब तो बड़ी गल की है जी अपनी पहली ट्राली है ना आ पिन नहीं निकलती उसकी आ पत्ती बैल्ट करी भी है हाँ मान लो डाला बिंगा हो गया कुछ हो गया इतों प्लेट कट्टनी पेगी फिर वह बाहर निकलूगा यदा की है यदा पिन कटो अपना बाहर काम कर लो बाकी रंग रुंग की सफाई हाथ फेर के देखो माड़ा जहा दंदा मलूम पिछे भी दो तो 3 इंच ट्राली उची भी है थले तो क्योंकि हिस्से वाली प्लेटा बहुत मोटी लगे ने थोड़ी निगाह भी मरवा दें जिहड़ियां हिस्से वाली प्लेटा रही स्क्रू देखो लगे भी पहला प्लेट भी मोटी है स्क्रू बहुत लगी हुई है ओरिजिनल रेल का हिस्सा आ गया 22-24 नवे बैरिंग आ गए टिप्पर वाले रिम ट्रक वाले नहीं लवाए टिप्पर वाले रिम लवाए आपने ठीक है जी बाकी आ लत्तर फलेलें जी गोकी कहना मैं थोड़ी जी लवानी है इसके चल तेन रोक टोक नहीं भाई लवा ला जो कुछ तो लवाना है ना किमें लगी ट्राली है सानू कमेंट करके जरूर दस्यो थोड़ू कंटैक्ट नंबर आप भीर उन्होंने शेयर कर दें कंटैक्ट नंबर इतने डाले पे आ रहा कंटैक्ट नंबर गल कर लियो ईवन रेट संबंधी जो भी जानकारी है वो तुसी फोन करके कर सकते हो आपां तुहानूं वेट दस दिंदे आ नॉर्मल जां वेट ट्राली का 38-39 क्विंटल के लगभग यह ट्राली वेट च चल गई दूजी ट्राली नाल ते 4-5 क्विंटल भारी हो गई है क्योंकि ये कारण एक तो बिड असी हैवी करवा लिया बिड च असी बत्ते वध पवा ले आ ट्राली दे विच बत्ते असी ने वध पवाए पिछे जाके देखो संघने दिन हो गए कल नूं किसी ने आलूआं वाते जां कुछ भी कम लैना मान लो इनकेस ट्राली पुठी भी होंगी टेढ़ी भी होंगी तो ये बिड नूं कोई फर्क नहीं पैन लगे ठीक है जी बिड इन्नी तकड़ी यदि सपोर्ट होगी यदा गाटा लंबा हो गया ये गाटे की चढ़ाई वध होगी ठीक है जी जिनी चासी के आह लगी भी यदि चासी आ गई थले तो ये
ਆ ਜਿਵੇਂ ਮੋੜ ਹੋਇਆ ਇੱਥੇ ਮੋੜ ਹੋਇਆ ਇੱਥੇ ਵੀ ਇਹਦੇ ਪਲੇਟਾਂ ਲੱਗੀਆਂ ਵੀ ਅੰਦਰ ਉਹ ਪਿਛਲੇ ਪਾਸੇ ਜਿੱਥੇ ਚੈੱਕ ਜੈਕ ਚੈੱਕ ਹੁੰਦੇ ਆ ਉੱਥੇ ਵੀ ਇਹਦੇ ਲੰਬੀਆਂ ਪਲੇਟਾਂ ਲੱਗੀਆਂ ਵੀ ਆ ਇਹ ਛੋਟੇ ਛੋਟੇ ਕਾਰਨਾਂ ਦੇ ਕਰਕੇ ਇਹ ਟਰਾਲੀ ਹੈ ਜਿਹੜੀ ਆਪਣੀ ਵਜਨ ਦੇ ਵਿੱਚ ਥੋੜ੍ਹਾ ਜਿਹਾ ਦੱਬ ਲੈਗੀ ਕੰਮ ਨੂੰ ਪਰ ਐਂ ਆ ਵੀ ਰੋਡ ਪਰ ਅਸੀਂ ਨੇ ਜਿਹਣੀ ਦੋ ਕੁ ਗੇੜੇ ਜਿਵੇਂ ਲਾਏ ਆ ਟਰਾਲੀ ਨਾਲ ਹਾਂਜੀ ਤਾਂ ਇਹ ਆਈ ਨਹੀਂ ਹੈਵੀ ਮਰਜ਼ੀ ਕਿ ਲਾਲ ਜੀ ਕਰਵਾਉਂਦੀ ਜਾਂ ਕੁਛ ਕਰਵਾਉਂਦੀ ਆ ਹੁੱਕੇ ਦੀ ਸਿੱਧੀ ਪਈ ਵੀ ਹੋਵੇ ਟਰੈਕਟਰ ਨੂੰ ਇੰਨੀ ਮਲਾਈ ਮੰਗ ਚੱਲਦੀ ਆ ਟਰਾਲੀ ਰਹੇ ਰੱਬ ਦਾ ਨਾਮ ਦੋ ਗੇੜੇ ਲਾਏ ਆ ਪਰ ਗੜ ਗਈ ਤੀ ਅੱਜ ਦੇਖਦੇ ਹਾਂ ਹੁਣ ਸਵਰਾਜ ਪਾਏ ਦਾ ਚਨ ਮੈਂ ਕਿਹਾ ਤੂੰ ਬੜਾ ਪਾ ਲੈਂਦਾ ਉਹਦੀ ਹੁੱਕ 'ਚ ਨਹੀਂ ਪਈ ਇਹ ਟਰਾਲੀ ਇਹ ਸਵਰਾਜ ਦੇ ਨਾ ਹੁੱਕ 'ਚ ਸਹੀ ਆ ਜੀ ਇਹਦੀ 4 ਇੰਚ ਥੋੜ੍ਹੀ ਜਿਹੀ ਰਗੜ ਨਹੀਂ ਤੀ ਮੂਰੇ ਤੋਂ ਆਹ ਦੇਖੋ ਜਾਂਦੀ ਹਾਲੇ ਘਰ ਤੋਂ ਲਿਆ ਤਾ ਪਾ ਕੇ ਇੰਨੀ ਰਗੜ ਵੀ ਹੋ ਗਈ ਇਹ ਸਾਈਡਾਂ ਸਾਈਡਾਂ ਤਾਂ ਹੁਣ ਇਹਦੇ ਵਿੱਚ ਪਾਈ ਆ ਸਵਰਾਜ 'ਚ ਇਹ ਹੁੱਕ ਬਣਵਾਈ ਤੀ ਚਾਚੇ ਉਹਨਾਂ ਨੇ ਮੇਰੇ ਸਪੈਸ਼ਲ ਚੱਲ ਹੁਣ ਬਾਕੀ ਖੇਤ ਨਰਮਾ ਅੱਜ ਇੱਥੇ ਨਹੀਂ ਕਲਿੱਕ ਮਾਰਦਾ ਜੀ ਗਿਆ ਹੁਣ ਦੇਖਦੇ ਹੁਣ ਕੱਢ ਕੇ ਚਾਚਾ ਟੋਚ ਨੂੰ ਮੈਂ ਕਹਿੰਦਾ ਪਹਿਲੇ ਹੀ ਪਾ ਲਾਂਗੇ ਆਪਾਂ ਟੰਗ ਹੋਊਗੇ ਇਹਨੂੰ ਸਵਰਾਜ ਇਹ ਸਵਰਾਜ ਸਵਰਾਜ ਕਿਹੜਾ ਸਟੈਂਡਰਡ ਦਾ ਕਿਹਦਾ ਕੱਢਣੇ ਦੇ ਮੇਰਾ ਟੋਚ ਹੁੰਦਾ ਸਵਰਾਜ ਇਹ ਸੁੱਕੇ ਪਏ ਨਹੀਂ ਸੁੱਕੇ ਸਾਕੇ ਕੋਈ ਨਹੀਂ ਮੈਨੂੰ ਲੱਗਦੇ ਨਹੀਂ ਸੁੱਕੇ ਉਹ ਆ ਦਿੱਲਾ ਬਾਕੀ ਸੁੱਕੇ ਆ ਗਏ ਦੇ ਹੁਣ ਇਹਦੇ 'ਚ ਪਾਈ ਦੇਈਏ ਕਿ ਉਹਦੇ 'ਚ ਨਾ ਨਾ ਇਹ ਨਹੀਂ ਜਾਣਾ ਇਹਨੇ ਮੈਨੂੰ ਕਹਿੰਦਾ ਹੈਰੋ ਖਰਾਬ ਆ ਮਾ ਹੈਰੋ ਦਾ ਟਰਾਲੀ ਨਾਲ ਕੀ ਸੰਬੰਧ ਹੈਗਾ ਸੰਬੰਧ ਇਹ ਦੁਨੀਆ ਸੋਚ ਕਹਿੰਦਾ ਹੈਰੋ ਖਰਾਬ ਹੈ ਮਾ ਵੀ ਉਹਨੂੰ ਖਰਾਬ ਰਹਿਣ ਦੇ ਫਿਰ ਟਰਾਲੀ ਤੋਂ ਖਰਾਬ ਨਾ ਹੈਰੋ ਦਾ ਠੀਕ ਮਾਰ ਰੱਖੇ ਜੀ ਹਾਂ ਜੀ ਨਹੀਂ ਟਰਾਲੀ ਉਹ ਥੋੜਾ ਖਿਆਲ ਤਾਂ ਬਹੁਤ ਹੀ ਇਹ ਕਿੱਥੇ ਹੋਰ ਜਾਣਾ ਨਾ ਪਕੌੜੀਆਂ ਨਹੀਂ ਮੈਂ ਕਹਿੰਦਾ ਬਿਸਕੁਟ ਖੋਲ ਲੈ ਪਕੌੜੀਆਂ ਤਾਂ ਸ਼ਾਮ ਨੂੰ ਕੰਮ ਆਉਣਗੀਆਂ ਗਿਆਨੀ ਘੈਂਟ ਬੰਦਾ ਹੈ ਘੈਂਟ ਸਾਡਾ ਆਦਮੀ ਪਕੌੜੀਆਂ ਖੋਲਦਾ ਤਾਂ ਚਾਚਾ ਮੈਂ ਉਹ ਤਾਂ ਸ਼ਾਮ ਨੂੰ ਖੋਲਾਂਗੇ ਪਕੌੜੀਆਂ ਬਿਸਕੁਟ ਦੇ ਦੇ ਚਾਚੇ ਨੂੰ ਵੀ ਇਹ ਵੀ ਬਈ ਮਸ਼ੀਨਾਂ ਵਾਲੇ ਦਿਨ ਬੜੇ ਘੈਂਟ ਹੁੰਦੇ ਆ ਪੂਰੀ ਸੇਵਾ ਕਰਾਉਂਦੇ ਹਾਂ ਅਸੀਂ ਆਲੇ ਦੁਆਲੇ ਲੋਕਾਂ ਤੋਂ ਇਹ ਹੈ ਜੀ ਦੂਜੀ ਟਰਾਲੀ ਅਮਨੀ ਵਾਲੀ ਨਾਲ ਅਮਨੀ ਵਾਲੀ ਇਹ ਮਠਾੜੂ ਦੀ ਹੈ ਆਪਣੇ ਕੋਲ ਦੂਜੀ 16-7 ਉਹ ਵੀ ਮਠਾੜੂ ਵਾਲਿਆਂ ਦੀ ਟਰਾਲੀ ਬਹੁਤ ਸੋਹਣੀ ਟਰਾਲੀ ਇਹ ਵੀ ਚੱਲਣ ਦੇ ਵਿੱਚ ਕੋਈ ਖੈਰ ਸ਼ੱਕ ਨਹੀਂ ਇਹ ਸਾਡੀ ਇਹ ਐਸਪਾ ਦੇ ਪੇਂਟ 'ਚ ਤਿਆਰ ਹੋਈਆਂ ਵੀ ਹੈ ਉਹਦੇ 'ਚ ਦੂਜਾ ਆ ਜਾਂਦਾ ਬਾਕੀ ਵਜਨ ਦੀ ਗੱਲ ਕਰਾਂ ਗਈ ਆਪਣੀ 33 ਕੁਇੰਟਲ ਦੀ ਟਰਾਲੀ ਇਹ ਵਾਲੀ ਬਿਨਾਂ ਟਾਇਰਾਂ ਤੋਂ ਇਹ ਥੋੜ੍ਹੀ ਪਲੱਸ ਹੋ ਗਈ ਕਿਉਂਕਿ ਥੋੜ੍ਹਾ ਇੱਕ ਵਜਨ ਦੇ ਜਿਵੇਂ ਦਾ ਮਟੀਰੀਅਲ ਲੱਗਿਆ ਕਿਉਂਕਿ ਉਹ ਟਰਾਲੀ 'ਚ ਬਿੱਢ ਹੈ ਸੀ ਇੱਦਾਂ ਸੀ ਮਤਲਬ ਸਿੱਧਾ ਸਿੱਧਾ ਇਹ 'ਚ ਅਸੀਂ ਥੋੜ੍ਹੇ ਸੰਘਣੇ ਕਰਵਾ ਲਏ ਹੈ ਨਾ ਜਿਵੇਂ ਕਈ ਵਾਰ ਹੈਵੀ ਵੇਟ ਪਾਉਣਾ ਪੈਂਦਾ ਪਿੱਛੇ ਆ ਤਕੜਾ ਲਵਾਇਆ ਜਿਹੜਾ ਚੈਨਲ ਲੱਗਿਆ ਹੈ ਨਾ ਡਿਜ਼ਾਇਨ ਤਕਰੀਬਨ ਦੋਨਾਂ ਦਾ ਡਿਫਰੈਂਟ ਹੈ ਫਰੰਟ ਤੋਂ ਲੈ ਕੇ ਆਪਾਂ ਬੈਕ ਸਾਰਾ ਹੀ ਅਲੱਗ ਹੈ ਇਹਨਾਂ ਦਾ ਹੈ ਨਾ ਜੇ ਆਪਾਂ ਕਹੀਏ ਵੀ ਸੇਮ ਹੈਗਾ ਕੁਛ ਵੀ ਸੇਮ ਨਹੀਂ ਹੈਗਾ ਇਹਦਾ ਦੇਖ ਲਓ ਫਰੰਟ ਬਿੱਡੀ ਦਾ ਡਿਜ਼ਾਇਨ ਇਹਦਾ ਦੇਖ ਲਓ ਫਰੰਟ ਹਿੱਚ ਦਾ ਡਿਜ਼ਾਇਨ ਇਹਦਾ ਦੇਖ ਲਓ ਇਹਦਾ ਦੇਖ ਲਓ ਟੋਟਲੀ ਮਤਲਬ ਡਿਫਰੈਂਸ ਬਹੁਤ ਜ਼ਿਆਦਾ ਫਰਕ ਹੈ ਇਹਨਾਂ 'ਚ ਹਾਂ ਹਿੱਚਾਂ ਤੋਂ ਲੈ ਕੇ ਇਹਦੀ ਮਤਲਬ ਜਿਵੇਂ ਫਰੰਟ ਤੋਂ ਦੂਜੇ ਲੋਟ ਆ ਗਿਆ ਉਵੇਂ ਕਹਤਾ ਬਾਕੀ ਇਹ ਵਜਨ 'ਚ ਗਈ ਹੈ ਜੀ 38 ਤੋਂ 39 ਕੁਇੰਟਲ ਦੇ ਕਰੀਬ ਟਰਾਲੀ ਇਹ ਤਾਂ ਇਹ ਸਾਡੀ ਲਗਭਗ 4-4.5 ਲੱਖ ਤੋਂ ਬਿਨਾਂ ਨਾ ਨਵੇਂ ਟਾਇਰਾਂ ਨਾਲ 4.5 ਲੱਖ ਪਲੱਸ ਕਰ ਗਈ ਜੀ ਇਹ ਟਰਾਲੀ ਠੀਕ ਹੈ ਜੀ ਕਿਉਂਕਿ 80,000 ਦੇ ਤਾਂ ਟਾਇਰੇ ਹੋ ਗਏ ਤਾਂ ਦੇਖ ਲਓ ਵੀ ਉਹ ਹਿਸਾਬ ਨਾਲ ਹੁਣ ਆਪੇ ਜੋੜ ਘਟੋ ਲਾ ਲਿਓ ਵੀ ਕਿੰਨੇ ਨੂੰ ਬੈਠੀ ਕਿੰਨੇ ਨੂੰ ਨਹੀਂ 2K ਪਿੰਟ ਨਾਲ ਕਿਉਂਕਿ ਪਹਿਲੀਆਂ 6 ਟਰਾਲੀਆਂ ਆਪਣੀਆਂ ਘੱਟ ਰੇਟ ਦੇ ਵਿੱਚ ਹੋਈਆਂ ਸੀ ਕਿਉਂਕਿ ਇਹ ਮਤਲਬ ਡੈਮੋ ਵਾਲੀਆਂ ਟਰਾਲੀਆਂ ਸੀ ਪਹਿਲਾਂ ਤਾਂ ਸੀਜ਼ਨ ਤੋਂ ਪਹਿਲਾਂ ਇਹਨੇ ਸਿਰਫ ਇੰਨੀਆਂ ਕੱਢਣੀਆਂ ਸੀ ਹੁਣ ਬੁਕਿੰਗ ਚੱਲ ਰਹੀ ਹੈ ਬਾਕੀ ਤੁਸੀਂ ਨੰਬਰ ਫੋਨ ਕਰਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਟਰਾਲੀ ਇੱਕ ਵਾਰ ਮੇਰੀ ਕੋਸ਼ਿਸ਼ ਇਹੀ ਰਹੂਗੀ ਤੁਸੀਂ ਇੱਕ ਵਾਰ ਪਹਿਲਾਂ ਨਿਗਾਹ 'ਚ ਨੂੰ ਕੱਢੋ ਚੀਜ਼ ਨੂੰ ਅਤੇ ਉਸ ਤੋਂ ਬਾਅਦ ਆਪਣਾ ਫਿਰ ਹੈ ਜਿਹੜਾ ਵਿਚਾਰ ਬਣਾਇਓ ਠੀਕ ਹੈ ਜੀ ਸੋ ਹੁਣ ਕੱਢਾਂਗੇ ਇਹਨੂੰ ਟਰਾਲੀ ਨੂੰ ਦੇਖਦੇ ਹਾਂ 455 ਦਾ ਜਰਵਾ ਲਓ ਜੀ ਮਿੱਤਰੋ ਟੀਸੀਆਂ ਕਰਤੀਆਂ ਅੱਜ ਟਰਾਲੀ ਦੀਆਂ ਪੂਰੀਆਂ ਚਾਚਾ ਕਹਿੰਦਾ ਲਾਊਗਾ ਹੁਣ ਬਾਬੇ ਵਾਲਾ ਗੇੜ ਕਿਹੜਾ ਲਾਤਾ ਤੀਆ ਲੋ ਬਸ ਛੱਡ ਕੇ ਨਾ ਰੇਸੀ ਦੇ ਕੇ ਫਿਰ ਖੇਤ ਸੁੱਕਿਆ ਚ ਇੰਨਾ ਕਰਾਮਦਾਰੀ ਹੋ ਗਈ ਚੱਲ ਹੱਥ ਪਾ ਲੈ ਰੇਸ ਨੂੰ ਹੱਥ ਹਾਂ ਆ ਨਾ ਕਰਦਾ ਪੜਦੂ ਟਰਾਲੀ ਵੀ ਬਹਿੰਦੀ ਜਾਂਦੀ ਆ ਪੂਰੀ ਚੜ ਗਿਆ ਉਹ ਲੈ ਗਿਆ ਨੰਬਰ 455 ਲੈ ਗਿਆ ਨੰਬਰ ਪਹਿਲੇ ਦਿਨ ਆਈ ਆ ਸਿੱਧੀ ਪੱਧਰੀ ਟਰਾਲੀ ਨਹੀਂ ਸੀ ਦੋ ਵਾਰ ਭਰੀਆ ਕਰਦੀ ਨਿਕਲੀ ਆ ਇਹ ਕਿਹੜਾ ਟਰੈਕਟਰ ਸੋਹਣਾ ਵਾ ਮੈਂ ਛੇਤੀ ਦਮ ਜਿਹਾ ਤੋੜਦਾ ਨਹੀਂ
ਕਿਹੜਾ ਰਹਿੰਦਾ ਸੋਹਣਾ ਇਹ ਲੈ ਚੱਲੇ ਘਰ ਨੂੰ ਫਿਰ ਰੋਟੀ ਲੈ ਕੇ ਆ ਰਿਹਾ ਨਹੀਂ ਫਿਰ ਰੋਟੀ ਉਹਦੇ ਥੋੜੀ ਖਾਉਂਗੇ ਆਪਾਂ ਹੋਰ ਕਰਾਈ ਚੱਲ ਫਿਰ ਕਰਾਈ ਜਾਣ ਦੇ ਰੋਟੀ ਫਿਰ ਲੈ ਵੀ ਇੱਕ ਤਾਂ ਨਿਕਲ ਗਈ ਹੁਣ ਭਾਜੀ ਆ ਦੂਜੀ ਚੱਲ ਤਾਂ ਤੀਜੀ ਸਾਢੇ ਕੁ ਵਾਲਾ ਇੱਕ ਦਾ ਟਾਈਮ ਹੋ ਗਿਆ ਅਤੇ ਤੀ ਟਰਾਲੀ ਲੱਗ ਗਈ ਆਪਣੀ ਇਹਦੀ ਵੀ ਟੀ ਸੀ ਕਰਤੀ ਐਨ ਫੁੱਲ ਲੈ ਗਿਆ ਦੱਬ ਕੇ ਪੰਗਾ ਪੈ ਗਿਆ ਤਾਂ ਵਿੱਚ ਵਿਚਾਲੇ ਤਾਂ ਲੀਆਂ 'ਚ ਲਓ ਜੀ ਅੱਜ ਵੀ ਸੋਹਣੀ ਮਹਾਰਾਜ ਦੀ ਕਿਰਪਾ ਹੈ ਤਕਰੀਬਨ ਸ਼ਾਮ ਦਾ ਟਾਈਮ ਹੋ ਚੱਲਿਆ 4:15 ਦਾ 8, 9, 10, 11, 12 ਕਿੱਲਿਆਂ ਤੱਕ 12 ਤੱਕ ਪਹੁੰਚ ਗਏ ਅੱਜ ਅਸੀਂ ਲਾ ਦੇਣਾ 16-17 ਤੱਕ ਹੱਥ ਅੱਜ ਜਾਣੀ ਅਸੀਂ ਟੈਂਕ ਮਿਣ ਕੇ ਦੇਖੇ ਤੇ 12:30 ਦੀ ਟਰਾਲੀ ਦੇ ਵਿੱਚ ਆਪਣੇ ਵਾਲੀ ਕੰਬਾਈਨ ਇਹ ਪੂਰੇ 5 ਟੈਂਕ ਪਾਉਂਦੀ ਹੈ ਮਤਲਬ 5 ਟੈਂਕ ਪਾ ਕੇ ਬਰੋਬਰ ਤੁਸੀਂ ਮਾਲ ਚੜਾ ਦਿੰਦੀ ਹੈ ਜਿਹੜੀ ਦੂਜੀ ਕੰਬਾਈਨ ਹੈ ਉਹਦਾ ਟੈਂਕ ਵੱਡਾ ਉਹਦੇ 5 ਪਏ ਵੇ ਕਿੱਥੀ ਕਰ ਦਿੰਦੀ ਹੈ ਜਿਹੜੀ 6 ਸਾਹ ਵਾਕਰਾਂ 'ਚ 14 ਫੁੱਟ ਕੱਟਰ 'ਚ ਇਹ 7 ਸਾਹ ਵਾਕਰਾਂ ਵਾਲੀ ਹੈ 15 ਫੁੱਟ ਕੱਟਰ 'ਚ 15.25 ਅਤੇ ਇਹਦਾ ਥੋੜ੍ਹਾ ਜਿਹਾ ਟੈਂਕ ਛੋਟਾ ਮਤਲਬ ਉਹਦੇ ਨਾਲ ਥੋੜ੍ਹਾ ਜਿਹਾ ਘੱਟ ਇਹਦਾ ਕੈਬਨ ਵੱਡਾ ਉਹਦਾ ਕੈਬਨ ਛੋਟਾ ਠੀਕ ਹੈ ਉਦੋਂ ਤਾਂ 12 ਫੁੱਟ ਦੀ ਟਰਾਲੀ 'ਚ ਇੱਕ ਟੈਂਕ ਪਿਆ ਵਾ ਡੱਬੇ ਨੂੰ ਦੱਸ ਦਿੰਦਾ ਵੀ ਹਾਂ ਵੀ ਲੈ ਵੀ ਹੁਣ ਮਾਲ ਕਿਹੜਿਆ ਪੁਆਇੰਟ ਟਿਕਵੀ ਚੱਲੀ ਜਾਵੇ ਲਪੇਟ ਚੜਾਈ ਵਾਲੀ ਕੋਈ ਤੰਗੀ ਨਹੀਂ ਆਉਣ ਦਿੱਤੀ ਸਾਨੂੰ ਕਦੇ ਕਿਉਂਕਿ ਸਟਾਫ ਆਕਰ ਸੀਪਾਂ ਬਹੁਤ ਚੋਣੀਆਂ ਜੀ ਹੁਣ 6 ਫੁੱਟ ਦੀ ਪੂੰਛ ਹੋ ਗਈ 7 ਸਟਾਫ ਆਕਰ ਹੋ ਗਏ ਚੜਾਈ 'ਚ ਤਾਂ ਕਦੇ ਕੱਚ ਰਹਿ ਨਹੀਂ ਦਿੰਦੀ ਹੱਥੀ ਵਰਗੀ ਮਾਲਾ ਟੋਲੀ ਚਾਹ ਥੋੜੀ ਆ ਉਂਗਲੀ ਪਰ ਕੀ ਮਰਾ ਲਿਆ ਸੱਜੇ ਦਾਜਲੀ ਕਰਾ ਲਿਆ ਕੰਮ ਉਤਰ ਗਿਆ ਉੱਪਰ ਕੀ ਚਰੀ ਵੱਢਣਾ ਆਇਆ ਵਾ ਚਾਚਾ ਨੇ ਰੌਲਾ ਪਾਇਆ ਵਾ 5 ਵਜੇ ਤੱਕ ਆਉਣਾ ਨਹੀਂ ਦੇਖ ਲਾ 5:04 ਤੇ ਪਹੁੰਚ ਗਏ ਹੁਣ ਤੱਕ ਤਾਂ ਹਲਾਈ ਵੀ ਲੈ ਲੈਣੀ ਸੀ ਅਸੀਂ ਨੇ
ਹੁਣ ਤੱਕ ਤਾਂ ਹਲਾਈ ਵੀ ਲੈ ਲੈਣੀ ਸੀ ਇੱਥੇ ਰੱਖ ਦੋ ਵਜੇ ਆ ਜਾ ਪਾ ਜਾ ਚੰਨਨ ਮੂਲੇ ਲੰਬਾ ਕੱਟਣਾ ਤੇਰੇ ਕਰਕੇ ਰੁਕੇ ਰਹੇ ਹਾਂ ਅਸੀਂ ਨਹੀਂ ਤਾਂ ਉੱਗਰ ਲੱਗ ਕੇ ਕੱਦੀ ਮਸ਼ੀਨ ਤਿਆਰ ਹੈ ਖੜਕਾ ਕੇ ਦੇਖ ਲੈਂਦਾ ਮੜ ਜਾ ਪਹਿਲਾਂ ਲੱਡੂ ਆ ਵਾਹ ਲੱਡੂ ਆਇਆ ਲੱਡੂ ਵੀ ਤਾਜ਼ੇ ਆ ਟੇਕ ਵੀ ਚਾਚਾ ਮੱਥਾ सारे पासे वाह देखो भाई चाचा ऐ शगन ब्याह पूरे करता मशीन भी दे ला अपनी आई है चाचा ट्रैक्टर ट्राली भी नंबर फेल बना गया अपने दे ले जोंडियर नहीं लेंदा जोंडियर ओ दे गया सी मैं अच्छा हां चल पहले एच पाली चल खा लड्डू दे मेनू भाई सच्चे पैसे चाचा ऊपर रख डब्बा बड़ा अपना हां डब्बा की डब्बा अपना खमनी अच्छा ट्रैक्टर पर आ गया तो भाई ट्रैक्टर पर आ गया तो मत्था टेकन नु डब्बे पिछे लड़ पे थे साडा दूआ स्टाफ चाचा ये गल गलत साडा स्टाफ रह जूगा भाई यार दूई मशीन आला स्टाफ तो नहीं आता फिर हूं असि आऊंगे कोई ना चल चाचा आराम ना टकाई नाल चलण दे काम बास्केट कर ला दो कदम दे थल्ले कर लूंगा मैं सेटअप पे नी मजा देख रहे चाचा कहना दो दिन पहले एन खड़ी थी जीरी ये भी तेले दा अटैक इतना ज्यादा पिया भी गिर लग 124 झोना 124 जाना चंगा 124 131 121 तीन वैरायटी ऐसी थे जिन्हें बिच चौल आने तो नहीं हटता सुखा 131 का बहुत ही लहू पीती है 121 ने भी पहला बहुत दुखी करके रखे 131 से तो बहुत ज़्यादा वीडियो पै रही है बाकी 124 ये तो फिलहाल बहुत घट है आ ट्राली करनी है फुल हूँ ये भी सौखी जी नहीं भरनी है इस भी पूरा 100 क्विंटल माल चल जाता है कि उपरों 17-7 होगी दूजी अपनी 16-16 है